पंजाबी हेरल्ड टीवी देख रहे सारे दर्शकों नूं प्यार भरी सत श्री अकाल। न्यूजीलैंड तों नमस्कार, क्या वरा। जिवें कि असीं सारे जाणदे हाँ कि न्यूजीलैंड दे जिहड़े बार्डर आ उह पिछले साल 19 मार्च दे करीब जिहड़े बंद हैगे आ, ते 1.5 साल दा जिहड़ा करीब समां आ उह इस 19 तरीक नूं जिहड़ा हो जाणा। उस दौरान की होया, जिहड़े सिटीजन सीगे जां जिहड़े PR से उह किसे ना किसे तरह पहुंचण दी कोशिश करदे रहे, ते बहुत सारे जिहड़े असफल भी होए पहुंचण दे विच। पर स्टिल जिन्हां दे वर्क वीजे सीगे, जिहड़े किसे जरूरी काम वास्ते गए सीगे, पर उह हजे भी उत्थे जिहड़े आ इक तरह नाल फसे होए बैठे आ जिदा, ते आस कर रहे आ किसे ना किसे दिन कोई इदां दी सरकार जिहड़ी जिहड़ी पॉलिसी बणे ते असीं वापस आईए, क्योंकि उहनां दा बहुत सारा इत्थे जिहड़ा समान आ इत्थे रेंट ते सीगा, कारां सीयां, गड्डियां सीयां, ते होर जिहड़े उहनां दे इत्थे इनवेस्टमेंटां सीयां उह सारियां इत्थे चलदियां रहियां। हुण तक किसे ना किसे तरह महीना, 2 महीने, 6 महीने, ते हुण 1.5 साल हो गया। पर इस दरम्यान बहुत सारियां जिहड़ियां उहनां दे मनां दे विच की चल रिहा, किस तरह दी उहनां नूं आस हैगी आ हुण सरकार की करेगी, क्योंकि कोरोना दुबारा इत्थे एंटर कर गया, ते दुबारा जिहड़ी संभावना सी बॉर्डर खोलण दी उह फिर अगे पई नजर आउंदी आ। ते मेरे नाल एक लड़की है, सुखजिंदर मान, जिहड़ी कि इत्थे वधिया पढ़ाई करके जॉब भी कर रही सी, ते अपने जीवन दीआं जिहड़ीआं अगले पड़ाव दे विच गृहस्थ जीवन दे विच दाखल होण वास्ते उह इंडिया गई सी विआह करा के, तां कि जिहड़े आ उह दुबारा इत्थे आ के अपना जिहड़ा करियर आ शुरू कर सके, अपने लाइफ पार्टनर दे नाल आ सके। पर उत्थे ही इक तरह नाल स्टक हो के रहि गई आ। अज मैं कोशिश कर रहा जी उहनां नाल गल्लबात करके, ते आपां देखिए भी एक आम जिहड़ा बंदा आ वो किस तरह की सोचता। ट्राई करदे जी, आ जाते लाइन देते। हेलो, हेलो। हाँ जी, सत श्री अकाल सर हाँ जी। जी, सत श्री अकाल। सत श्री अकाल सुखजिंदर, वेलकम टू पंजाबी हेल्थ टीवी। तो काफी देर थैंक यू सर। तो ता असं एक दूजे नूं जानते हाँ, ते तुहाडे हाँ पिता जी, जी भी इत्थे जाने पहचाना नां ने न्यूजीलैंड दे विच, हरगोविंद शेखपुरिया जी, ते वो हुण भी हाँ काफी जी, एक्टिव रहिंदे ने। ते हाँ जी, न्यूजीलैंड दियां नियामतां भी, उन्होंने एक किताब भी बहुत अच्छी लिखी है इत्थे दे अपने एक्सपीरियंस दे उत्ते। सो हाँ उन्होंने जी, भी नाल नाल तुहाडे नाल सत श्री अकाल बुलाना चाहांगे। ते न्यूजीलैंड इंडिया दे विच मैं देख रहा 8:15 दा जिहड़ा टाइम हो गया, ते चाह चू तां पी ली होणी तुसीं लगदा, ते हाँ जी, तुहानूं हाँ ते जी, तुहाडे परिवार नूं प्यार भरी सत श्री अकाल। सत श्री अकाल। पहलां तां दस्सो, तुसीं इस वेले पेक्यां दे पिंड आ कि सहुरिआं दे पिंड आ? मैं सॉरी सर। चलो ठीक है, ठीक है। किस हाँ जी, तरह हाँ जी, होर बेबी सगा छोटा, किस तरह ठीक है जी? हाँ जी, हाँ जी, बहुत वधिया बेबी, बहुत ओके वधिया। ओके। ते पहला हाँ उठ जी, के दसो, सवेरे उठ के जिहड़ा पहला काम की करदे हुंदे आ, जिदा नेट दे उत्ते कुछ देखणा आ, कि केड़ी वेबसाइट खोलदे आ, ते केड़ा देश तुहानूं पहला चेते आंदा? पहला तो सब तो पहला फेसबुक ही देखी दी है उठ के, तो न्यूजीलैंड ही चेते आउंदा, क्योंकि न्यूजीलैंड च गए हैं, हाय सो हाय, दैट्स व्हाई अच्छा फेसबुक नु चेक करीदा कि ये कुछ अपडेट आएगा, अज भी आएगा, कल भी आएगा, जस्ट अच्छा जी। होप ते है मतलब। हाँ जी, ਤੁਸੀਂ ਥੋੜੀ ਜਿਹੀ, ਜੇ ਆਪਾਂ ਬਰੀਫ ਦੇ ਵਿੱਚ ਤੁਹਾਡੇ ਬਾਰੇ ਜਾਣਨਾ ਹੋਵੇ, ਤਾਂ ਤੁਸੀਂ ਕਦੋਂ ਇੱਥੇ ਪੜ੍ਹਨ ਆਏ ਸੀਗੇ, ਕੀ ਤੁਹਾਡੇ ਸੁਪਨੇ ਸੀਗੇ, ਤੇ ਕਿਸ ਤਰ੍ਹਾਂ ਤੁਹਾਡਾ ਇੰਡੀਆ ਜਾਣਾ ਹੋਇਆ, ਤੇ ਮੁੜ ਕੇ ਕਿਸ ਤਰ੍ਹਾਂ ਤੁਸੀਂ ਉੱਥੇ ਜਿਹੜੇ ਸਟੱਕ ਹੋ ਗਏ ਆ, ਉਹ ਮੈਂ हाँ ਚਾਹਾਂਗਾ जी, ਚਲੋ ਘੱਟੋ ਘੱਟ ਤੁਹਾਡੀ ਆਵਾਜ਼ ਆ ਕਿਸੇ ਨਾ ਕਿਤੇ ਕਿਸੇ ਤਰ੍ਹਾਂ ਸਾਡੇ ਜਿਹੜੇ ਪੰਜਾਬੀ ਭਾਈਚਾਰੇ ਦੇ ਆਗੂ ਹੈਗੇ ਨੇ, ਜਾਂ ਸਾਡੇ ਸੰਸਦ ਮੈਂਬਰ ਹੈਗੇ ਨੇ, ਜਾਂ ਕਿਸੇ ਨਾ ਕਿਸ ਤਰ੍ਹਾਂ, ਕਿਉਂਕਿ ਇੱਕ ਜਿਹੜੀ ਇਸ ਵੇਲੇ ਵਿਰੋਧੀ ਪਾਰਟੀ ਨੈਸ਼ਨਲ ਪਾਰਟੀ ਹੈਗੀ ਆ, ਉਹ ਸਾਡੇ ਇੰਡੀਅਨ ਭਾਈਚਾਰੇ ਦੇ ਨਾਲ ਕਾਫੀ ਸਬੰਧ ਦੇ ਵਿੱਚ, ਜਿਹੜੀ ਆ ਤਾਲਮੇਲ ਦੇ ਵਿੱਚ ਆ, ਵੀ ਕਿਸੇ ਨਾ ਕਿਸ ਤਰ੍ਹਾਂ ਜਿਹੜਾ ਆ, ਜਿਹੜੇ ਬਾਰਡਰ ਖੋਲ ਕੇ, हाँ ਜਿਹੜੇ जी, ਐਲੀਜੀਬਲ ਆ, ਜਿਨ੍ਹਾਂ ਦੇ ਵਰਕ ਵੀਜ਼ੇ ਲੱਗੇ ਹੋਏ ਆ, ਵਰਕ ਪਰਮਿਟ ਆ, ਜਿਹੜੇ ਇੱਥੇ ਟੈਕਸ ਦਿੰਦੇ ਸੀਗੇ, ਤੇ ਜਿਹਨੇ हाँ ਇੱਥੇ जी, ਜਿਨ੍ਹਾਂ ਨੇ ਕੰਮ ਕੀਤਾ ਇੱਥੇ, ਤੇ ਉਹਨਾਂ ਨੇ ਮੁੜ ਕੇ ਆ ਕੇ ਫਿਰ ਕੰਮ ਕਰਨਾ ਸੀ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਲਿਆਉਣ ਦੀ ਕੋਸ਼ਿਸ਼ ਦੇ ਵਿੱਚ ਨੇ ਉਹ। ਸੋ ਤੁਸੀਂ ਥੋੜਾ ਜਿਹਾ ਬਰੀਫ ਦੱਸਿਓ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਾਕਿਆ ਹੋਇਆ ਸੀ? हाँ जी सर, मैं न्यूजीलैंड 8 मार्च 2018 नूं गई सी। मेरी वन जी ईयर दी स्टडी सीगी, एंड आफ्टर दैट जी 8 मार्च 2019 नूं स्टडी कंप्लीट होगी। देन 3 ईयर वर्क वीजा मिलिया, जिन्हों पोस्ट स्टडी वर्क वीजा कहिंदे ने, जां ओपन वर्क वीजा कहिंदे ने, तां ओह मिलिया। तां उस तो बाद की होया, मेरी मतलब मैरिज फिक्स कीती गई इंडिया दे विच। तां मेरा मतलब मैरिज सी 7 दिसंबर 2019 नूं, तां मैं 17 नवंबर 2019 नूं उत्थों आ गई सी। तां सतारह टिकट नवंबर कटवाई दो हुई हजार सी उन्नी नू अच्छा 19। हाँ जी, अच्छा जी तां उत्थे मैं थोड़ा बहुत काम भी कीता, जिवें मतलब जिन्ना टाइम मैं उत्थे लाया। बट उस तो बाद की मैं इत्थे 17 नवंबर नूं 18 नवंबर नूं मैं पहुंच गई इंडिया। तो फिर मैरिज हुई, मैरिज तो बाद टिकट भी कटाई हुई सी 3 अप्रैल 2020 दी।
अच्छा जी, उस तो बाद के 19 मार्च नू मतलब सडनली मतलब आई थिंक इन्हां ने 6 साल ही पहला इन्फॉर्म किया कि बॉर्डर क्लोज होने जा रहे हैं, तो सानू उदा कोई इन्ना इनफ टाइम भी नहीं सीगा कि असी अपना उन्हें प्रिपरेशन कर सकिए, तो मतलब स्टक हो गए फ्लाइट असी चेंज 19 मार्च करके आ नू। सकी, कुछ तुहानू टाइम मिले हाँ नहीं एक जी, तरह ना। जिवें मतलब 2 दिन जां 1 दिन दिता हुंदा तां डेफिनेटली जो भी जिन्ने भी भैन भाई बैठे है तां जरूर पहुंचदे उहो। तां उस तों बाद बेबी हो गया हुण, ना उह स्टिल हाले तक भी स्टक ही है सी, बट होप है चलो कि हाले वीजा रहिंदा 6-7 महीनों दा तां कुछ हो सके। तो वीजा फिर तुहाडा पहले सीगा कि तुसीं एक्सटेंड, इन्हां ने तुहाडा जिदां ऑटो एक्सटेंड कीता सी इन्हां ने, कि करदे रहे? नहीं नहीं सर, एक्सटेंड नहीं होया, ये ओने ही वीजा जिन्ना मैनू उत्थे मिलिया सी थ्री ਤੁਹਾਨੂੰ ईयर ਤਿੰਨ दा। ਤਿੰਨ ਸਾਲ ਦਾ ਵੀਜ਼ਾ ਮਿਲਿਆ ਸੀ। ਫਿਰ ਤੁਹਾਡਾ ਹਾਂਜੀ ਤਿੰਨ ਸਾਲ ਹਾਂਜੀ ਦੇ ਵੀਜ਼ੇ ਦੇ ਵਿੱਚ ਜਿਹੜਾ ਪੀਰੀਅਡ ਤੁਸੀਂ ਲੋਕਡਾਊਨ ਕਰਕੇ ਉੱਥੇ ਰਹਿ ਰਹੇ ਆ, ਕੀ ਤੁਹਾਨੂੰ ਉਹਦਾ ਕੋਈ ਹਾਂਜੀ, ਬੈਨੀਫਿਟ ਮਿਲਣਾ ਹੈ ਅੱਗੇ ਜਾਣ ਕੇ? ਕੋਈ ਇਸ ਤਰ੍ਹਾਂ ਦੀ ਈਮੇਲ ਆਈ ਤੁਹਾਨੂੰ? ਨਹੀਂ ਕੁਛ ਈਮੇਲ ਨਹੀਂ ਆਈ, ਅਸੀਂ ਵੈਸੇ ਬਹੁਤ ਸਾਰੀ ਈਮੇਲਸ ਪਾਈਆਂ ਵੀ, ਜਿਵੇਂ ਕੋਈ ਸਰਵੇ ਵੀ ਹੋਇਆ ਉਹਦੇ ਵਿੱਚ ਵੀ ਪਾਰਟਿਸਿਪੇਟ ਕੀਤਾ, ਬਹੁਤ ਕੋਸ਼ਿਸ਼ਾਂ ਕੀਤੀਆਂ ਬਟ ਰਿਜੈਕਟ ਹੀ ਹੋਏ। ਤਾਂ ਫਿਲਹਾਲ ਇਹਨਾਂ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਕਿ ਅਸੀਂ ਵੀਜ਼ਾ ਐਕਸਟੈਂਡ ਕਰਾਂਗੇ ਜਾਂ ਕੁਛ ਵੀ, ਇਦਾਂ ਕੋਈ ਨਿਊਜ਼ ਨਹੀਂ ਆਫਸ਼ੋਰ ਲਈ। ਤੁਹਾਡੇ ਵਰਕ ਵੀਜ਼ੇ ਦੇ ਉੱਤੇ ਉਹਨਾਂ ਨੇ ਕੋਈ ਤੁਹਾਨੂੰ ਅਪਡੇਟ ਨਹੀਂ ਦਿੱਤਾ ਵੀ ਜਿਹੜੇ ਬਾਹਰ ਫਸੇ ਹੋਏ ਆ ਉਹਨਾਂ ਦੀ ਕੀ ਅੱਗੇ ਚਾਂਸਸ ਹੈਗੇ ਆ, ਕਿਸ ਤਰ੍ਹਾਂ ਦੇ, ਕੀ ਉਹਨਾਂ ਦਾ ਜਿਹੜਾ ਵੀਜ਼ਾ ਜਿੰਨਾ ਵਿੱਚੋਂ ਮਾਈਨਸ ਹੋ ਰਿਹਾ ਉਹ ਅੱਗੇ ਪੂਰਾ ਕਰਨਗੇ, ਜਾਂ ਤੁਹਾਡਾ ਵੀਜ਼ਾ ਜਦੋਂ ਵੀਜ਼ੇ ਦੀ ਮਿਆਦ ਖਤਮ ਹੋਣੀ ਆ ਇਹ ਨਾਲ ਹੀ ਇਹ ਵੀਜ਼ਾ ਵੀ ਜਿਹੜਾ ਐਕਸਪਾਇਰ ਹੋ ਜਾਊਗਾ, ਇਸ ਤਰ੍ਹਾਂ ਦਾ ਤੁਹਾਨੂੰ ਕੀ ਕੋਈ ਪਿਕਚਰ ਕਲੀਅਰ? ਨਹੀਂ ਕੋਈ ਕੋਈ ਸਾਨੂੰ ਪਿਕਚਰ ਕਲੀਅਰ ਨਹੀਂ ਹੈਗੀ, ਸਿਰਫ ਕੁਛ ਵੀ ਨਹੀਂ ਇਹਨਾਂ ਨੇ ਦੱਸਿਆ ਕਿ ਐਟਲੀਸਟ ਇੱਕ ਅਨਾਉਂਸਮੈਂਟ ਤਾਂ ਕੀਤੀ ਜਾਵੇ ਕਿ ਹਾਂ ਜਿੰਨਾ ਤੁਹਾਡਾ ਵੀਜ਼ਾ ਇੱਧਰ ਖਰਾਬ ਹੋਇਆ ਅਸੀਂ ਤੁਹਾਨੂੰ ਉਹ ਦੇਵਾਂਗੇ ਜਾਂ 1 ਸਾਲ ਦਾ ਦੇਵਾਂਗੇ, ਇਦਾਂ ਦਾ ਕੁਛ ਵੀ ਨਹੀਂ ਹੈਗਾ। ਕੀ ਤੁਸੀਂ ਕਿਸੇ ਇਮੀਗ੍ਰੇਸ਼ਨ ਐਡਵਾਈਜ਼ਰ ਨੂੰ ਸਲਾਹ ਵੀ ਲਈ ਆ ਵੀ ਇਹਦਾ ਕੀ ਹੱਲ ਆ ਜਾਂ ਕਿੱਦਾਂ ਹੋ ਸਕਦਾ ਉਹ ਇਨਫੋਰਮੇਸ਼ਨ ਤੁਹਾਡੇ ਹਾਂਜੀ ਤੱਕ ਨਾ ਪਹੁੰਚੀ ਹੋਵੇ? ਤੁਸੀਂ ਕਨਫਰਮ ਕੀਤਾ ਕਿਸੇ ਕੋਲੋਂ ਕੀ ਹੋ ਰਿਹਾ, ਜਾਂ ਵੈਬਸਾਈਟ ਦੇ ਉੱਤੇ, ਇਮੀਗ੍ਰੇਸ਼ਨ ਦੀ ਵੈਬਸਾਈਟ ਦੇ ਉੱਤੇ ਜਾ ਕੇ? ਹਾਂਜੀ, ਜਿਵੇਂ ਇੱਥੇ ਮੇਰੇ ਲਾਇਰ ਸੀਗੇ ਇੱਕ, ਜਿਸ ਨੂੰ ਅਸੀਂ ਪੇਮੈਂਟ ਦਿੱਤੀ ਸੀ ਮੇਰੇ ਹਸਬੈਂਡ ਦੀ ਫਾਈਲ ਲਾਉਣ ਲਈ, ਅੱਛਾ ਤਾਂ ਜੀ, ਉਹਨਾਂ ਨਾਲ ਮੈਂ ਐਡਵਾਈਸ ਲਈ ਉਹਨਾਂ ਤੋਂ, ਤਾਂ ਉਹ ਕਹਿੰਦੇ ਵੀ ਇਦਾਂ ਓਪਨ ਵੀਜ਼ਾ ਲਈ ਕੁਛ ਵੀ ਨਹੀਂ ਹੈਗਾ ਸਟਿਲ, ਮਤਲਬ ਕਿਉਂਕਿ ਬਾਰਡਰ ਸਟ੍ਰਿਕਟਲੀ ਬੰਦ ਨੇ ਤਾਂ ਓਪਨ ਵਰਕ ਵੀਜ਼ਾ ਲਈ ਕੁਛ ਵੀ ਨਹੀਂ, ਐਸੈਂਸ਼ੀਅਲ ਵੀਜ਼ਾ ਜਾਂ ਕੋਈ ਹੋਰ ਉਹਨਾਂ ਲਈ ਹੈ, ਤਾਂ ਸਟੂਡੈਂਟ ਜਾਂ ਓਪਨ ਵਰਕ ਵੀਜ਼ੇ ਵਾਲੇ ਵਾਸਤੇ ਕੁਛ ਵੀ ਨਹੀਂ। ਉਹੀ ਜਿਹੜੇ ਹਸਪਤਾਲਾਂ ਦੇ ਵਿੱਚ ਕੰਮ ਕਰਦੀਆਂ ਸੀ ਲੜਕੀਆਂ ਜਾਂ ਹੋਰ ਐਸੈਂਸ਼ੀਅਲ ਹਾਂਜੀ ਵਰਕਰ ਸੀਗੇ, ਸਿਰਫ ਉਹਨਾਂ ਨੂੰ ਉਹਨਾਂ ਨੇ ਹਾਂਜੀ ਐਗਜੰਪਸ਼ਨ ਦਿੱਤੀ ਆ, ਤੇ ਤੁਹਾਨੂੰ ਬਿਲਕੁਲ, ਤੁਸੀਂ ਇਹਦਾ ਐਗਜੰਪਸ਼ਨ, ਟ੍ਰਾਈ ਕੀਤਾ ਸੀਗਾ ਐਗਜੰਪਸ਼ਨ ਲੈਣ ਵਾਸਤੇ ਜਾਂ ਕੋਈ ਰਿਕੁਐਸਟ ਹਾਂਜੀ ਕੀਤੀ ਹਾਂਜੀ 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 ਮੈਂ ਹਿਊਮੈਨਿਟੇਰੀਅਨ ਗਰਾਊਂਡ ਤੇ ਵੀ ਟਰਾਈ ਕੀਤਾ ਹੋਇਆ, ਮਤਲਬ ਆ? ਅਸੀਂ ਬਹੁਤ ਇਦਾਂ ਜਿਵੇਂ ਕਹਿ ਲਓ ਹੱਥ ਪੈਰ ਮਾਰੇ ਬਟ ਕੁਛ ਹੱਥ ਨਹੀਂ ਆਇਆ, ਤਾਂ ਫਿਰ ਬੈਠ ਕੇ ਚੁੱਪ ਕਰਕੇ ਕਿ ਚਲੋ ਹੁਣ ਕੁਛ ਹੋ ਹੀ ਨਹੀਂ ਸਕਦਾ ਜਦੋਂ। ਠੀਕ ਹੈ, ਹੁਣ ਜਿੱਦਾਂ ਅੱਗੇ ਤੁਸੀਂ ਕੀ ਸੋਚਦੇ ਆ ਵੀ ਜਿੱਦਾਂ ਹੁਣ ਨਿਊਜ਼ੀਲੈਂਡ ਹੀ ਤੁਹਾਡਾ ਟਾਰਗੇਟ ਹੈਗਾ, ਕਿ ਜਿੱਦਾਂ ਹੁਣ ਇਹ ਤੁਹਾਡਾ ਜਿਹੜਾ ਨਿਊਜ਼ੀਲੈਂਡ ਆ ਧੁੰਦਲਾ ਹੁੰਦਾ ਜਾ ਰਿਹਾ ਤੁਹਾਡੇ ਜਿੱਦਾਂ ਦਿਮਾਗ ਚੋਂ? ਹਾਂਜੀ, ਮਤਲਬ ਨਿਊਜ਼ੀਲੈਂਡ ਦੀ ਇਮੇਜ ਬਹੁਤ ਵਧੀਆ ਸੀ ਪਹਿਲਾਂ ਬਟ ਹੁਣ ਵੀ ਬਹੁਤ ਵਧੀਆ ਹੈ ਨੋ ਡਾਊਟ, ਕਿਉਂਕਿ ਹਲੇ ਵੀਜ਼ਾ ਹੈਗਾ, ਜੇ ਅਗਰ ਕੁਛ ਇਹ ਕਰਦੇ ਆ ਕਿ ਹਾਂ ਅਸੀਂ ਐਕਸਟੈਂਸ਼ਨ ਦੇਵਾਂਗੇ ਵੀਜ਼ਾ ਦੀ, ਤਾਂ ਅਸੀਂ ਜ਼ਰੂਰ ਨਿਊਜ਼ੀਲੈਂਡ ਆਵਾਂਗੇ, ਬਟ ਆਈ ਥਿੰਕ ਆਉਣ ਵਾਲੇ ਸਾਲਾਂ 'ਚ ਨਿਊਜ਼ੀਲੈਂਡ 'ਚ ਇੱਕ ਸਟੂਡੈਂਟ ਦਾ ਫਿਊਚਰ ਨਹੀਂ ਹੈਗਾ, ਕਿਉਂਕਿ PR ਇੰਨੀ ਸੌਖੀ ਨਹੀਂ ਹੈਗੀ, ਸੈਟਲਮੈਂਟ ਸੌਖੀ ਨਹੀਂ ਹੈਗੀ, ਇੰਨੀ ਐਕਸਪੈਂਸਿਵ ਮਤਲਬ ਕੰਟਰੀ 'ਚ ਜਾ ਕੇ ਕੁਛ ਨਹੀਂ ਬਣਦਾ, ਤਾਂ ਫਿਰ ਅਸੀਂ ਕਿਸੇ ਹੋਰ ਕੰਟਰੀ 'ਚ ਮੂਵ ਕਰਾਂਗੇ ਡੈਫੀਨੇਟਲੀ, ਕਿਉਂਕਿ ਨਿਊਜ਼ੀਲੈਂਡ ਤਾਂ ਅਸੀਂ ਆਪਣਾ ਸਭ ਕੁਝ ਇਨਵੈਸਟਮੈਂਟ ਕਰ ਹੀ ਚੁੱਕੇ ਹਾਂ। ਜੀ ਬਿਲਕੁਲ, ਹੁਣ ਜਿਸ ਤਰ੍ਹਾਂ ਤੁਸੀਂ ਇਧਰੋਂ ਹਨਾ ਗਏ ਆ ਤੇ ਸਾਰਾ ਕੁਝ ਤੁਹਾਨੂੰ ਪਤਾ ਆ, ਤੁਹਾਡਾ ਕਦੇ ਦਿਲ ਕਰਦਾ ਵੀ ਨਿਊਜ਼ੀਲੈਂਡ ਛੱਡ ਕੇ ਹੁਣ ਇੰਡੀਆ ਕੋਈ ਸ਼ੁਰੂ ਕਰੀਏ, ਜਦੋਂ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਜੋ ਵੀ ਤੁਸੀਂ ਇੱਥੋਂ ਸਿੱਖ ਗਏ ਆ ਜਾਂ ਕੋਸ਼ਿਸ਼ ਕਰੀਏ? ਕਿਉਂਕਿ ਇੰਡੀਆ ਦੇ ਵਿੱਚ ਜੇ ਤੁਸੀਂ ਕੁਝ ਕਰਨਾ ਵੀ ਚਾਹੋ ਤਾਂ ਕਈ ਵਾਰ ਦਿਲ ਚ ਆਉਂਦਾ ਆ ਵੀ ਇੱਥੇ ਸਾਨੂੰ ਉਹੋ ਜਿਹੀ ਜਿੱਦਾਂ ਜਿਹੜੀ ਸਪੋਰਟ ਆ ਉਹ ਨਹੀਂ ਮਿਲਦੀ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹਾਂਜੀ ਆ? ਕਿਉਂਕਿ ਅਸੀਂ ਹੁਣ ਦੂਰ ਬੈਠੇ ਹਾਂ, ਸਾਨੂੰ ਪੰਜਾਬ ਦਾ ਇਹ ਨਹੀਂ ਪਤਾ ਸਰਕਾਰਾਂ ਦਾ ਜਿਹੜਾ ਹਾਂਜੀ ਯੂਥ ਨੂੰ ਆ ਜਾਂ ਜਿਹੜੇ ਬਾਹਰੋਂ ਪੜ੍ਹ ਕੇ ਆਏ ਆ ਉਹਨਾਂ ਦੀ ਜਿਹੜੀ ਸਿੱਖਿਆ ਨੂੰ ਉਹ ਕਿਸ ਤਰ੍ਹਾਂ ਤੁਸੀਂ ਯੂਟੀਲਾਈਜ਼ ਕਰ ਸਕਦੇ ਹੋ, ਕੀ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਲੱਗਦਾ ਵੀ ਜੇ ਪੰਜਾਬ ਦੇ ਵਿੱਚ ਕੁਝ ਕਰਨਾ ਹੋਵੇ ਤਾਂ ਤੁਸੀਂ ਕਰ ਸਕੋ? ਕਿਉਂਕਿ ਇੱਥੇ ਜਿਵੇਂ ਹੁਣ ਲੋਕਡਾਊਨ ਦੁਬਾਰਾ ਲੱਗ ਗਿਆ ਤੇ ਬਾਰਡਰ ਹਜੇ ਬੰਦ ਆ ਤੇ ਹਜੇ ਕੋਈ ਸੰਭਾਵਨਾ ਹੈਗੀ ਬਾਰਡਰ ਖੁੱਲਣ ਦੀ? ਸਾਲ 2 ਸਾਲ ਵੀ ਲੱਗ ਸਕਦੇ ਆ, ਕਿਉਂਕਿ ਜਿੰਨਾ ਚਿਰ ਇਹ ਵਰਲਡਵਾਈਡ ਨਹੀਂ ਜਿਹੜਾ ਇਹ ਬਿਮਾਰੀ ਚੱਕੀ ਜਾਂਦੀ, ਉਹਨਾਂ ਚਿਰ ਹਰ ਕੰਟਰੀ ਨੇ ਜਿਹੜਾ ਇੰਨਾ ਕਰੋੜਾਂ ਅਰਬਾਂ ਮਿਲੀਅਨ ਡਾਲਰ ਲੱਗ ਰਿਹਾ ਉਹਨਾਂ ਦਾ ਉਹ ਲੋਕਾਂ ਨੂੰ ਦੇ ਰਿਹਾ ਆ, ਤੇ ਉਹ ਇਹ ਨਹੀਂ ਚਾਹਣਗੇ ਵੀ ਜਲਦੀ ਜਲਦੀ ਮਤਲਬ ਬਾਰਡਰ ਖੁੱਲ੍ਹ ਜਾਣ ਕਿ ਅਸੀਂ ਦੁਬਾਰਾ ਫਿਰ ਬਿਮਾਰੀ ਨਾਲ ਲੜਦੇ ਰਹੀਏ। ਸੋ ਤੁਸੀਂ ਹਾਂਜੀ ਇਸ ਇਹਦੇ ਉੱਤੇ ਜੇ ਸੋਚਣਾ ਹੋਵੇ ਤਾਂ ਕੀ ਤੁਸੀਂ ਸੋਚਦੇ ਆ ਵੀ ਪੰਜਾਬ ਦੇ ਵਿੱਚ ਤੁਸੀਂ ਕੀ ਕਰ ਸਕਦੇ ਆ?
वैसे जो पंजाब करना हों तो असं न्यूजीलैंड ही क्यों जाते क्योंकि असं भी इतने इनफ स्टडी कर चुके थे, मैं जॉब भी करती सी, बट इतने जिम्मे पॉलिटिशियन बहुत है, पॉलिटिक्स बहुत चलती है, कंपीटिशन भी बहुत है, तो इतने आम मतलब बिजनेस का कुछ नहीं बनता, तो ना ही उन्नी सैलरी नाल कुछ अपने कह लो भी जेडे घर के एक्सपेंसिव है जो अपनी प्रायोरिटीज है उन्होंने बंदा देख सकता है। तो मैनू नहीं लगता भी अगे फ्यूचर च भी इतने कुछ बनना है क्योंकि इतने तो किसानों का देख लो बहुत माड़ा हाल हो रहा है, स्टिल होर भी जेडे यूथ है विदाउट जॉब्स फिर रहे हैं, तो मैनू नहीं लगता भी अगे कुछ बनेगा फर्दर मतलब अगे। चलो न्यूजीलैंड च लिविंग ऑफ स्टैंडर्ड बहुत वधिया सी कि अपना कमाना अपना खाना एक सैटिस्फैक्शन हुंदी सी, जी ते मैनू नहीं लगता भी पंजाब च अगे इदां कुछ होना। क्योंकि ऑब्वियसली जो तुहाडा विआह होया तुसीं उदों दा कोई इदां दा है नहीं सीगा वी तुसीं नहीं बाहर जा सकदे, क्योंकि हाँ जी जिहड़ी सस्सा ने भी जिहड़ा पाणी आ चंगा वार के पीता होना है, ते हसबैंड ने हाँ भी अपने ते ठप्पा लाया होना भी मैं हुण न्यूजीलैंड भी चल जाणा है। जी कि उस तों बाद जिदां कोई जिहड़े आपसी रिश्ते हुंदे आ, क्योंकि बड़े सेंसिटिव रिश्ते आ, निक्के रिश्ते आ, इन्हां दे विच हाँ जी कदे तुहानूं किस तरह दी जिदां इदां लग्या होवे वी हुण मैं इत्थे रहि गई आ, कोई इन्हां दी जिहड़ी बदल गई आ, सोच बदल गई आ हाँ जी तुहाडे प्रति, जां इस तरह दा कोई तुहानूं फील होया होवे? हाँ जी नहीं मतलब मैनू मेरी फैमिली वालों बहुत ज्यादा सपोर्ट मिली है, मतलब मेरे इन-लॉज बहुत ही वधिया ने, इवन अच्छा मेरी जी अपनी फैमिली तो वधिया होनी है, मतलब जी टेंस सारे ही ने, बट मैनू इदा कदे भी कोई टाइम नहीं आया कि मैनू इदा लग्या होवे भी हाँ मैं इन्हां ते बोझ आ जो मैं बाहर नहीं जा सकी, मतलब इदा दे कोई भी हजे तक सिचुएशन नहीं आई, ते उम्मीद है कि अगे भी कोई नहीं आऊगी क्योंकि बहुत ज्यादा सपोर्टिव ने, इवन मैं टेंशन च हुनी है तो वो मैनू ये कहंदे है कि तू टेंशन ना ले हो जाना सब कुछ, ਤੇ ਤੂੰ ਟੈਨਸ਼ਨ ਤਾਂ ਨਾ ਲੈ, ਇਸ ਜੇ ਗੱਲੋਂ ਮੈਂ ਨਿਊਜ਼ੀਲੈਂਡ ਬਹੁਤ ਨਹੀਂ ਹਜੇ ਹਾਂਜੀ ਗਈ ਤਾਂ ਅਸੀਂ ਬੈਠੇ ਹਾਂ, ਕਹਿਣ ਦਾ ਮਤਲਬ ਅਸੀਂ ਬੈਠੇ ਹਾਂ ਹਾਂਜੀ ਹਾਂਜੀ ਨਹੀਂ, ਅਸੀਂ ਤਾਂ ਵੈਸੇ ਕਿਉਂਕਿ ਜਿਹੜੇ ਆਸ ਕਰਾਂਗੇ ਤੁਹਾਡੇ ਕੋਲ ਹਾਂਜੀ ਵੈਲਿਡ ਵਰਕ ਵੀਜ਼ਾ ਹੈਗਾ ਆ, ਘੱਟੋ ਘੱਟ ਜਿਹੜਾ ਉਹਨਾਂ ਨੂੰ ਹਾਂਜੀ ਇੱਕ ਜਿਹੜਾ ਚਾਂਸ ਆ, ਕਿਉਂਕਿ ਉਹ ਉਹਨਾਂ ਦਾ ਖੁਸਣਾ ਨਹੀਂ ਚਾਹੀਦਾ ਕਿਸੇ ਵੀ ਤਰ੍ਹਾਂ, ਕਿਉਂਕਿ ਜਿਹੜਾ ਵੀਜ਼ਾ ਲੈਣ ਤੱਕ ਵੀ ਜਿਹੜੀ ਐਲੀਜੀਬਿਲਟੀ ਬਣਾਉਣੀ ਆ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰੋਫਾਈਲ ਆ, ਉਹ ਚੈੱਕ ਕਰਕੇ ਤੁਹਾਨੂੰ ਹਾਂਜੀ ਜਿਹੜਾ ਵੀਜ਼ਾ ਦਿੱਤਾ ਜਾਂਦਾ ਆ। ਸੋ ਇਹ ਜਿਹੜਾ ਵੀਜ਼ਾ ਲੈਣਾ ਹਾਂਜੀ ਵੀ ਸੌਖਾ ਨਹੀਂ ਸੀਗਾ, ਪਰ ਇਹ ਜੇ ਵੀਜ਼ਾ ਉਹਦੇ ਵੇਸਟ ਜਾ ਰਿਹਾ ਹਾਂਜੀ ਤਾਂ ਸਰਕਾਰਾਂ ਨੂੰ ਚਾਹੀਦਾ, ਉਹ ਤੁਹਾਡਾ ਜਿਹੜਾ ਪਾਰਟ ਆ ਹਾਂਜੀ ਜਿਹੜਾ ਕਰੋਨਾ ਕਰਕੇ ਮਿਸ ਹੋ ਰਿਹਾ ਉਹਨਾਂ ਦੇ ਲੋਕਡਾਊਨ ਲੱਗਣ ਕਰਕੇ, ਤੇ ਉਹ ਹਾਂਜੀ ਜ਼ਰੂਰ ਤੁਹਾਡਾ ਉਨਾ ਅੱਗੇ ਐਕਸਟੈਂਡ ਹੋਣਾ ਚਾਹੀਦਾ, ਕਿਉਂਕਿ ਤੁਸੀਂ ਹਾਂਜੀ ਇਕਨੋਮਿਕਲੀ ਤਾਂ ਜੋ ਇੱਥੇ ਕਮਾਉਣਾ ਸੀ ਉਹ ਤਾਂ ਨੁਕਸਾਨ ਕੀਤਾ ਹੀ ਕੀਤਾ ਆ, ਲੇਕਿਨ ਜਿਹੜਾ ਹਾਂਜੀ ਮਾਨਸਿਕ ਤੌਰ ਦੇ ਉੱਤੇ ਵੀ ਫੈਮਲੀਆਂ ਦੇ ਵਿੱਚ ਰਹਿ ਕੇ ਸਾਰਾ ਕੁਝ ਤੁਸੀਂ ਹੰਡਾ ਰਹੇ ਹੋ, ਉਹਦੀ ਕਿਤੇ ਨਾ ਕਿਤੇ ਹਾਂਜੀ ਜਿਹੜੀ ਭਰਪਾਈ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਤੇ ਹਾਂਜੀ ਜੇ ਸਰਕਾਰਾਂ ਨੂੰ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਉਂਦਾ ਵੀ ਜਿਹੜੇ ਹੋਰ ਤੁਹਾਡੇ ਵਰਗੀਆਂ ਕੁੜੀਆਂ ਜਾਂ ਮੁੰਡੇ ਵਰਕ ਵੀਜ਼ੇ ਵਾਲੇ ਆ, ਓਪਨ ਵਾਲੇ ਆ, ਉਹਨਾਂ ਦੇ ਹਾਂਜੀ ਵਾਸਤੇ ਜਿੱਦਾਂ ਤੁਸੀਂ ਕੀ ਉੱਥੋਂ ਮਤਲਬ ਸੁਝਾਅ ਦੇ ਸਕਦੇ ਆ ਵੀ ਸਰਕਾਰ ਜੇ ਇੱਦਾਂ ਕਰੇ ਤਾਂ ਤੁਸੀਂ ਵੀ ਉਹਦੇ ਵਿੱਚ ਇੰਨਾ ਕੁ ਕੋਆਪਰੇਟ ਕਰ ਸਕਦੇ ਆ, ਜਾਂ ਤੁਸੀਂ ਆਪਣਾ ਕੰਟਰੀਬਿਊਸ਼ਨ ਕਿਸ ਤਰ੍ਹਾਂ ਆਪਣੇ ਖਰਚੇ ਕੱਢ ਸਕਦੇ ਆ, ਜਾਂ ਆਪਣੀ ਕੋਈ ਇੰਸ਼ੋਰੈਂਸ ਲਿਆ ਸਕਦੇ ਆ, ਜਾਂ ਆਪਣੇ ਕਰੋਨਾ ਦੇ ਟੈਸਟ ਜਿਹੜੇ ਹੈਗੇ ਆ ਉਹ ਰੈਗੂਲਰ ਕਰਾ ਕੇ ਜਿਵੇਂ ਬਾਕੀ ਲੋਕ ਹਾਂਜੀ ਪਹੁੰਚ ਰਹੇ ਆ 14 ਦਿਨ ਕਿਸੇ ਹੋਰ ਕੰਟਰੀ ਦੇ ਵਿੱਚ, ਕੀ ਜੇ ਇਹੋ ਜਿਹੀ ਹਾਂਜੀ ਤੁਹਾਡੇ ਲਈ ਪ੍ਰੋਵੀਜ਼ਨ ਦਿੱਤੀ ਜਾਵੇ ਤਾਂ ਤੁਸੀਂ ਹਾਂਜੀ ਚਾਹੁੰਦੇ ਆ ਵੀ ਇਹੋ ਜਿਹੇ ਪ੍ਰੋਵੀਜ਼ਨ ਜਿਹੜੀ ਆ ਜਿਵੇਂ ਦਿੱਤੀ ਜਾ ਰਹੀ ਆ ਉਹ ਵਰਕ ਵੀਜ਼ੇ ਵਾਲਿਆਂ ਨੂੰ ਵੀ ਦਿੱਤੀ ਜਾਵੇ? ਹਾਂਜੀ ਜਿਵੇਂ ਕਿ ਮਤਲਬ ਉਹ 14 ਡੇ ਕੁਆਰੰਟਾਈਨ ਕਰਦੇ ਆ, ਤਾਂ ਅਸੀਂ ਪੂਰਾ ਮਤਲਬ ਆਪਣਾ ਕਹਿ ਰਹੇ ਹਾਂ ਕਿ ਅਸੀਂ 14 ਦਿਨ ਉੱਥੇ ਰਵਾਂਗੇ, ਵੀ ਜੋ ਖਰਚਾ ਆਊਗਾ ਅਸੀਂ ਸਭ ਚੱਲਾਂਗੇ, ਜੋ ਮਤਲਬ ਫਲਾਈਟਸ ਉਹ ਜੇ ਇਹ ਫਿਰ ਆਪਣੇ ਫਲਾਈਟਸ ਵੀ ਬੁੱਕ ਸੁਖਜਿੰਦਰ ਖਰਚਾ ਤੁਹਾਨੂੰ ਮੈਂ ਇਸ ਤਰ੍ਹਾਂ ਕਹਿ ਰਿਹਾ ਵੀ ਜੇ 2 ਵਾਰੀ ਤੁਹਾਨੂੰ ਪੈ ਰਿਹਾ 14 ਦਿਨ ਤੁਹਾਨੂੰ ਸੇਫ ਜ਼ੋਨ ਕੰਟਰੀ ਦੇ ਵਿੱਚ, ਜਿਵੇਂ ਅੱਜ ਕੱਲ੍ਹ ਸਰਬੀਆ ਦੇ ਹਾਂਜੀ ਉੱਤੇ ਸਾਰੇ ਲੋਕੀ ਆ ਰਹੇ ਆ 14 ਦਿਨ ਰਹਿ ਕੇ, ਤੇ ਹਾਂਜੀ ਉਸ ਤੋਂ ਹਾਂਜੀ ਬਾਅਦ ਫਿਰ 14 ਦਿਨ ਦਾ ਖਰਚਾ ਉੱਥੇ ਦਾ ਹੋ ਗਿਆ, ਵਿੱਚੇ ਹੋਟਲ ਆ, ਵਿੱਚੇ ਉੱਥੇ ਜਿਹੜਾ ਹਾਂਜੀ ਟੈਸਟ ਕਰਵਾਉਣਾ ਆ ਜਾਂ ਇੰਡੀਆ ਤੋਂ ਟੈਸਟ ਹਾਂਜੀ ਕਰਵਾਉਣਾ ਆ, ਦੂਸਰਾ ਹੈਗਾ ਚੌਦਾਂ ਹਾਂਜੀ ਦਿਨ ਦਾ ਹਾਂਜੀ ਖਰਚਾ ਜਿਹੜਾ ਇੱਥੇ ਜਾ ਕੇ ਹੋਣਾ, ਜਿਹੜਾ ਅੱਗੇ ਹਾਂਜੀ 5500 ਦੇ ਕਰੀਬ ਜਿਹੜਾ ਖਰਚਾ 5500 ਹੈਗਾ। ਹਾਂਜੀ ਸੋ ਹਾਂਜੀ ਉਹ ਹਾਂਜੀ ਮਤਲਬ ਤੁਸੀਂ ਜੇ ਇਹ ਖਰਚਾ ਵੀ ਤੁਹਾਨੂੰ ਦੇਣਾ ਪੈ ਜਾਵੇ ਤਾਂ ਵੀ ਤੁਸੀਂ ਜਦਾਂ ਆਉਣ ਨੂੰ ਜਿਹੜਾ ਇੱਕ ਤਰ੍ਹਾਂ ਨਾਲ ਤੁਹਾਨੂੰ ਆਪਸ਼ਨ ਰੈਡੀ ਆ ਹੋਣੀ ਹਾਂਜੀ ਚਾਹੀਦੀ ਆ। ਹਾਂਜੀ ਹਾਂਜੀ ਕਿਉਂਕਿ ਸਾਨੂੰ ਇੱਕ ਵਾਰੀ ਮੌਕਾ ਤਾਂ ਦੇਣ, ਤਾਂ ਅਸੀਂ ਸਾਰਾ ਜੋ ਵੀ ਖਰਚਾ ਹੈ ਅਸੀਂ ਜ਼ਰੂਰ ਉਠਾਵਾਂਗੇ, ਜੇ ਸਾਨੂੰ ਕੋਈ ਇੱਦਾਂ ਐਕਸੈਪਸ਼ਨ ਮਿਲਦੀ ਹੈ ਤੇ ਜ਼ਰੂਰ, ਜਿਨ੍ਹਾਂ ਦੇ ਵੀਜ਼ੇ ਵੀ ਐਕਸਪਾਇਰ ਹੋਏ ਆ ਉਹਨਾਂ ਨੂੰ ਵੀ ਇਹਨਾਂ ਨੂੰ ਵੀਜ਼ਾ ਦੇਣਾ ਚਾਹੀਦਾ, ਕਿਉਂਕਿ ਆਫਟਰ ਆਲ ਕਿਸੇ ਨੇ 5 ਸਾਲ ਕਿਸੇ ਨੇ 4 ਸਾਲ ਆਪਣੇ ਇਨਵੈਸਟ ਕੀਤੇ ਆ ਨਿਊਜ਼ੀਲੈਂਡ 'ਚ, ਹਾਂਜੀ ਆਪਣੇ ਲਾਈਫ ਦੇ ਇੰਨੇ ਸਾਲ ਦੇਣੇ ਬਹੁਤ ਵੱਡੀ ਗੱਲ ਹੈ, ਤਾਂ ਕਿਉਂਕਿ ਉਮਰ ਬਹੁਤ ਛੋਟੀ ਹੈ ਤੇ ਇਹ ਸਾਲ ਉਹਦੇ ਘੱਟ ਹੀ ਹੈ, ਮਤਲਬ ਤਾਂ ਬਿਲਕੁਲ ਸਭ ਨੂੰ ਬਿਲਕੁਲ। ਮੌਕਾ ਦੇਣਾ ਚਾਹੀਦਾ, ਇੱਕ ਵਾਰ ਗਵਰਨਮੈਂਟ ਨੂੰ ਜ਼ਰੂਰ ਦੇਖਣਾ ਚਾਹੀਦਾ। ਤੁਸੀਂ ਇਸ ਸੰਬੰਧੀ ਕੋਈ ਈਮੇਲ ਪਾ ਵੀ ਰਹੇ ਆ ਕਿਸੇ ਨੂੰ, ਜਦਾਂ ਅਪਰੋਚ ਵੀ ਕਰ ਰਹੇ ਆ ਕਿਸੇ ਸਾਡੇ ਆਪਣੇ ਕਮਿਊਨਿਟੀ ਆਗੂਆਂ ਦੇ ਨਾਲ, ਜਾਂ ਸਾਬਕਾ ਸੰਸਦ ਮੈਂਬਰ ਰਹੇ ਨੇ ਜਾਂ ਇਮੀਗ੍ਰੇਸ਼ਨ ਮਿਨਿਸਟਰ ਹੋ ਗਿਆ, ਕਿਸ ਤਰ੍ਹਾਂ ਦੀ ਤੁਸੀਂ ਅਪਰੋਚ ਕਰ ਰਹੇ ਆ? ਜਿੱਦਾਂ ਇਹ ਕਿਉਂਕਿ ਉੱਥੇ ਬੈਠੇ ਨੂੰ ਚੈਨ ਤਾਂ ਆਉਂਦੀ ਨਹੀਂ ਆ, ਬੰਦਾ ਸਵੇਰੇ ਉੱਠ ਕੇ ਦੇਖਣਾ ਹਾਂਜੀ ਸ਼ੁਰੂ ਕਰਦਾ ਹਨਾ ਕੀ ਆ,
ਇਹਦੇ ਵਿੱਚ ਤੁਸੀਂ ਹਾਂਜੀ ਕਿਸ ਤਰ੍ਹਾਂ ਹਾਂਜੀ ਜਿੱਦਾਂ ਆਪਣੇ ਆਪ ਨੂੰ ਕਿਸ ਤਰ੍ਹਾਂ ਇਹਨਾਂ ਦੇ ਨਾਲ ਕੰਟੈਕਟ ਦੇ ਵਿੱਚ ਰੱਖ ਰਹੇ ਹਾਂ? ਈਮੇਲ ਅਸੀਂ ਸਟਾਰਟਿੰਗ 'ਚ ਬਹੁਤ ਸਾਰੀਆਂ ਕੀਤੀਆਂ, ਹੁਣ ਵੀ ਅਸੀਂ ਕਰ ਰਹੇ ਹਾਂ। ਤਾਂ ਜਿਵੇਂ ਅਸੀਂ ਉੱਧਰ ਆਪਣੇ ਬੈਠੇ ਆਪਣੇ ਦਲਜੀਤ ਭਾਅ ਜੀ ਜਾਂ ਆਪਣੇ ਸਟ੍ਰਾਈਕਸ ਕਰ ਰਹੇ ਆ, ਤਾਂ ਉਹਨਾਂ ਨੂੰ ਅਸੀਂ ਜ਼ਰੂਰ ਸੁਣਦੇ ਹਾਂ ਅਤੇ ਉਹਨਾਂ ਨੂੰ ਅਸੀਂ ਜ਼ਰੂਰ ਵੇਖਦੇ ਹਾਂ ਅਤੇ ਉਹਨਾਂ ਨੂੰ ਅਸੀਂ ਇਹੀ ਅਪਰੋਚ ਕਰਦੇ ਹਾਂ ਕਿ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਲਈ ਸਪੋਰਟ ਕੀਤੀ ਆ, ਤੇ ਅਸੀਂ ਜਿੱਥੇ ਤੱਕ ਹੋ ਸਕਦਾ ਆਪਣੀ ਅਪਰੋਚ ਬਣਾ ਕੇ ਰੱਖਦੇ ਹਾਂ। ਬਾਕੀ ਕਰਨਾ ਤਾਂ ਗੌਰਮੈਂਟ ਨੇ ਆ, ਲੈਟ ਸੀ ਉਹ ਕੀ ਕਰਦੇ ਆ। ਜੀ ਬਿਲਕੁਲ, ਕਿਉਂਕਿ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਵੀ ਆ ਤਾਂ ਇੰਡੀਵਿਜੁਅਲ ਤੌਰ ਤੇ ਵੀ ਕਾਫੀ ਜਿਹੜੇ ਲੋਕਾਂ ਨੇ ਆ ਪ੍ਰੋਟੈਸਟ ਵੀ ਕੀਤੇ ਆ, ਤੇ ਉਹਨਾਂ ਨੂੰ ਕਾਫੀ ਹਾਂਜੀ ਜਿੱਦਾਂ ਆਪਸ਼ਨਾਂ ਵੀ ਦਿੱਤੀਆਂ ਵੀ ਅਸੀਂ ਉਹਨਾਂ ਦਾ ਖਰਚਾ ਵੀ ਚੱਕਾਂਗੇ, ਉਹਨਾਂ ਦਾ ਰਹਿਣ ਦਾ ਵੀ ਹਾਂਜੀ ਸਾਰਾ, ਪਰ ਹਾਂਜੀ ਉਹ ਹਾਂਜੀ ਸਰਕਾਰ ਦੇ ਜਿੱਦਾਂ ਇੱਕ ਤਰ੍ਹਾਂ ਨਾਲ ਕਿਸ ਤਰ੍ਹਾਂ ਉਹਨਾਂ ਦੇ ਉਹ ਗੇਟ 'ਚ ਹਾਂਜੀ ਨਹੀਂ ਆ ਰਿਹਾ, ਉਹਨਾਂ ਨੂੰ ਹੋ ਸਕਦਾ ਇਸ ਤਰ੍ਹਾਂ ਲੱਗਦਾ ਹੋਵੇ ਵੀ ਜੇ ਇਹ ਵਾਲੀ ਜਿਹੜੀ ਐਗਜ਼ਾਮਪਲ ਆ ਹੋ ਸਕਦਾ ਕੋਈ ਹੋਰ ਹਾਂਜੀ ਕਮਿਊਨਿਟੀ ਵੀ ਵਰਤਣਾ ਚਾਹੇ ਤਾਂ ਫਿਰ ਉੱਥੇ ਜਵਾਬ ਨਹੀਂ ਦੇ ਸਕਣਗੇ, ਕਿਉਂਕਿ ਹਾਂਜੀ ਜੇ ਆਪਾਂ ਅਬਰੋਡ ਦੇਖੀਏ ਤਾਂ ਫਿਰ ਕਿਉਂਕਿ ਕੰਟਰੀ ਨੂੰ ਇਕੱਲਾ ਇੰਡੀਆ ਵਾਸਤੇ ਨਹੀਂ ਕਰਨਾ ਪੈਣਾ, ਤੇ ਹੋ ਸਕਦਾ ਉਹਨਾਂ ਹਾਂਜੀ ਨੂੰ ਸਾਰਿਆਂ ਵਾਸਤੇ ਅਪਲਾਈ ਜਿਹੜਾ ਕਰਨਾ ਪਵੇ। ਸਾਰਿਆਂ ਪਰ ਇੱਕ ਹਾਂਜੀ ਜਿਵੇਂ ਇੱਕ ਨਵਾਂ ਸਿਸਟਮ ਹੈ, ਅੱਜ ਉਹਦੇ ਬਾਰੇ ਖਬਰ ਥੋੜੀ ਜਿਹੀ ਲਿਖੀ ਵੀ ਆ ਪਰ ਮੈਂ ਲਿਖਣਾ ਆ, ਜਿਵੇਂ MIQ ਦਾ ਵੋਚਰ ਸਿਸਟਮ ਸੀਗਾ ਉਹ ਹੁਣ ਉਹਨਾਂ ਨੇ ਹਾਂਜੀ ਵਰਚੁਅਲ ਕਰਨ ਲੱਗੇ ਆ, ਤੇ ਉਹ ਆਉਣ ਵਾਲੇ ਦਿਨਾਂ 'ਚ ਖੁੱਲ ਅੱਛਾ ਜਾਣਾ। ਵਰਚੁਅਲ ਦੇ ਵਿੱਚ ਕੀ ਹੋਣਾ, ਜਿੱਦਾਂ ਤੁਸੀਂ ਆਪਾਂ ਹੁਣ ਇੰਟਰਵਿਊ ਕਰ ਰਹੇ ਆ, ਇੱਦਾਂ ਹੀ ਜਿਹੜੇ ਬੰਦੇ ਲੈਣਾ ਚਾਹੁੰਦੇ ਹੈਗੇ ਆ MIQ ਦੇ ਵਿੱਚ, ਉਹ ਜਿਹੜਾ ਹੈਗਾ ਆ ਉਹਦੇ ਵਿੱਚ ਰੈਂਡਮਲੀ ਹੋਣਾ, ਲੋਟਰੀ ਸਿਸਟਮ ਹੋ ਜਾਣਾ ਆ। ਜਿੱਦਾਂ ਇਸ ਤਰ੍ਹਾਂ ਹੀ ਮੇਰੇ ਅੱਛਾ ਹਿਸਾਬ ਨਾਲ ਜਿੱਦਾਂ ਵਰਕ ਪਰਮਿਟ ਵਾਲੇ ਵੀ ਹੈਗੇ ਆ ਜਾਂ ਓਪਨ ਵਰਕ ਜਿਨ੍ਹਾਂ ਦਾ ਵੀ ਹੈਗਾ, ਉਹਨਾਂ ਨੂੰ ਵੀ ਰੈਂਡਮਲੀ ਮਤਲਬ ਕੋਈ ਪਰਸੈਂਟੇਜ ਰੱਖ ਲੈਣਾ ਵੀ ਮਹੀਨੇ ਦੇ ਵਿੱਚ ਜਿੱਦਾਂ ਜਾਂ ਇੱਕ ਦਿਨ ਦੇ ਹਾਂਜੀ ਵਿੱਚ 100 ਲੈਣਾ ਆ ਵਰਲਡ ਵਾਈਡ ਜਿੱਦਾਂ, ਤੇ ਇਸ ਤਰ੍ਹਾਂ ਹਾਂਜੀ ਘੱਟੋ ਘੱਟ ਜਿੱਦਾਂ ਇੰਨਾ ਕੁ ਤਾਂ ਉਹ ਮੈਨੇਜ ਕਰ ਸਕਦੇ ਆ, ਤੇ ਪਲੱਸ ਉਹ ਹਾਂਜੀ ਹਾਂਜੀ ਵਰਚੁਅਲੀ ਜੇ ਉਹਨਾਂ ਨੂੰ MIQ ਵੀ ਮਿਲ ਜਾਂਦਾ ਤਾਂ ਉਹਨਾਂ ਦੀ ਲੱਕ ਹੈਗੀ ਆ, ਉਹ ਦੋਨੇ ਚੀਜ਼ਾਂ ਮੈਚ ਕਰ ਜਾਂਦੀਆਂ ਤੇ ਉਹ ਇੱਥੇ ਆ ਸਕਦੇ ਆ। ਸੋ ਮੈਂ ਹਾਂਜੀ ਇਸ ਵੀ ਤਰ੍ਹਾਂ ਦਾ ਸੋਚਦਾ ਹਾਂ ਵੀ ਇਹ ਜਿਹੜਾ ਸਿਸਟਮ ਹੈਗਾ ਇਹ ਜੇ ਸਰਕਾਰ ਅਪਣਾਵੇ ਤਾਂ ਹਰੇਕ ਦੀ ਜਿਹੜੀ ਹੋਪ ਆ ਉਹ ਜਿਹੜੀ ਆ ਹਾਂਜੀ ਬਰਕਰਾਰ ਰਹਿ ਸਕਦੀ ਆ, ਨਾ ਕਿ ਬਿਲਕੁਲ ਅਗਲਿਆਂ ਨੂੰ ਬਿਲਕੁਲ ਇਹਦਾ ਲਾਈਨ ਖਿੱਚ ਦਿੱਤੀ ਜਾਵੇ ਵੀ ਉਹਨਾਂ ਨੂੰ ਹਨੇਰੇ 'ਚ ਰੱਖਿਆ ਜਾਵੇ ਵੀ ਕੀ ਹੋਣਾ। ਹਾਂਜੀ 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 ਮਤਲਬ ਅਸੀਂ ਜਿਨ੍ਹਾਂ ਕੋਲ ਵੀਜ਼ਾ ਹੈ ਚਲੋ ਪਹਿਲਾਂ ਉਹਨਾਂ ਨੂੰ ਪ੍ਰਾਇਓਰਟੀ ਦੇ ਦੇਣ, ਉਹ ਚਲੇ ਜਾਣ, ਫਿਰ ਜਿਨ੍ਹਾਂ ਦਾ ਐਕਸਪਾਇਰ ਹੋ ਗਿਆ ਉਹਨਾਂ ਨੂੰ ਐਕਸਟੈਂਡ ਕਰਨ, ਉਹਨਾਂ ਦੇ ਵੀਜ਼ੇ ਉਹਨਾਂ ਨੂੰ ਦੇਣ, ਇਦਾਂ ਮਤਲਬ ਕੈਟੇਗਰੀਜ਼ ਦੇ ਅਕੋਰਡਿੰਗ ਬੁਲਾ ਲੈਣ, ਤਾਂ ਸ਼ਾਇਦ ਨਿਊਜ਼ੀਲੈਂਡ ਕੰਟਰੀ ਨੂੰ ਵੀ ਕੋਈ ਬੋਝ ਨਹੀਂ ਹੋਊਗਾ। ਜੀ ਬਿਲਕੁਲ ਬਿਲਕੁਲ, ਤੇ ਅਸੀਂ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਸਮਝਦੇ ਹਾਂ, ਤੇ ਕੋਈ ਹਾਂਜੀ ਕੋਈ ਜਿੱਦਾਂ ਜਿਸ ਤਰ੍ਹਾਂ ਤੁਸੀਂ ਹੈਗੇ ਆ ਜਾਂ ਹੋਰ ਵੀ ਇਸ ਤਰ੍ਹਾਂ ਦੇ ਕੋਈ ਗਰੁੱਪ ਵੀ ਅੱਜ ਕੱਲ੍ਹ ਬਣੇ ਹੋਏ ਆ WhatsApp ਦੇ ਉੱਤੇ, ਜਾਂ ਕੋਈ ਤੁਹਾਡੀ ਕਿਸ ਤਰ੍ਹਾਂ ਹੋਰ ਕਿੰਨੇ ਕੁ ਜਿੱਦਾਂ ਤੁਹਾਡੇ ਨਾਲ ਦੇ ਇੱਥੇ ਹੋਣਗੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਟੋਟਲ, ਕੋਈ ਤੁਹਾਨੂੰ ਆਈਡੀਆ ਹੈਗਾ? ਹਾਂਜੀ ਮਤਲਬ ਟੋਟਲ ਹੈ ਪੰਜਾਬ ਦੇ ਵਿੱਚ ਆਈ ਥਿੰਕ 600-700 ਬੱਚਾ ਹੀ ਹੈ ਜਸਟ, ਤਾਂ ਅੱਛਾ ਜੀ। ਹਾਂ ਉਹ ਸਾਰੇ ਸਟੂਡੈਂਟ ਹੈ ਜਾਂ ਪੋਸਟ ਸਟੱਡੀ ਵਰਕ ਵੀਜ਼ਾ ਵਾਲੇ ਨੇ, ਬਾਕੀ ਆਲਮੋਸਟ ਤਾਂ ਜਾ ਹੀ ਚੁੱਕੇ ਨੇ, ਬਸ 600-700 ਦੀ ਫਿਗਰ ਹੀ ਹੈ ਕਿ ਜਿਹੜੇ ਰਹਿ ਚੁੱਕੇ ਨੇ। ਤੁਹਾਡੇ ਨੋਨ ਚ ਕੋਈ ਹੈ, ਤੁਹਾਡੀ ਕੋਈ ਫਰੈਂਡ ਹੋਵੇ ਜਾਂ ਕੋਈ ਹੋਰ ਰਿਸ਼ਤੇਦਾਰਾਂ ਚ ਕੋਈ? ਹਾਂਜੀ ਮੇਰੇ ਨੋਨ ਚ ਹੈਗੇ 3-4 ਜਿਹੜੇ ਇੱਧਰ ਸਟੱਕ ਹੋਏ ਹੋਏ ਆ, ਜਿਨ੍ਹਾਂ ਦਾ ਈਵਨ ਇੱਕ ਜਣੇ ਦਾ ਤਾਂ ਵੀਜ਼ਾ ਵੀ ਖਤਮ ਹੋ ਚੁੱਕਿਆ। ਤਾਂ ਹੋਰ ਇੱਦਾਂ ਕਾਫੀ ਮੇਰੇ ਫਾਦਰ ਸਾਹਿਬ ਨਾਲ ਕੰਟੈਕਟ ਚ ਹੈ ਬੰਦਾ, ਦਵਿੰਦਰ ਸਿੰਘ, ਜਿਹੜੇ ਮਤਲਬ ਉਹ ਕਰ ਰਹੇ ਆ ਇੱਥੇ ਮੰਗ ਪੱਤਰ ਵਗੈਰਾ ਦੇ ਰਹੇ ਆ, ਤਾਂ ਉਹ ਮੇਰੇ ਫਾਦਰ ਸਾਹਿਬ ਨਾਲ ਗੱਲ ਕਰਦੇ ਆ। ਤਾਂ ਮਤਲਬ ਇੱਦਾਂ ਉਹਨਾਂ ਨੇ ਦੱਸਿਆ ਕਿ ਹਾਂ 600-700 ਹੀ ਬੱਚਾ ਇੱਧਰ ਰਹਿ ਚੁੱਕਿਆ ਸਾਡੇ ਵਰਗਾ। ਸੋ ਬੜੀ ਜਿਹੜੀ ਹੈ ਤੁਹਾਡੇ ਲਈ ਇਹ ਇੱਕ ਤਰ੍ਹਾਂ ਨਾਲ ਇਹ ਮਤਲਬ ਦਿੱਲੀ ਦੂਰ ਵਾਲਾ ਕੰਮ ਹੋ ਗਿਆ, ਜਿੱਦਾਂ ਕਾਫੀ ਜਿੱਦਾਂ ਹਾਂਜੀ ਹੁਣ ਨਿਊਜ਼ੀਲੈਂਡ ਤਾਂ ਇੱਕ ਤਰ੍ਹਾਂ ਨਾਲ ਮਤਲਬ ਬਹੁਤ ਦੂਰ, ਜਿੱਦਾਂ ਹੱਥ ਪਹੁੰਚਣ ਨੂੰ ਕਾਫੀ ਜਿੱਦਾਂ ਬਹੁਤ ਦੂਰ ਹੋ ਗਿਆ, ਤੇ ਲੇਕਿਨ ਹਾਂਜੀ ਬਹੁਤ ਜੀ ਫਿਰ ਵੀ ਮੈਂ ਚਾਹਾਂਗਾ ਜਿੰਨੇ ਕੁ ਵੀ ਉੱਥੇ ਵਰਕ ਪਰਮਿਟ ਜਾਂ ਓਪਨ ਦੇ ਵਿੱਚ ਫਸੇ ਹੋਏ ਆ, ਇੱਕ ਜ਼ਰੂਰ ਆਪਣੀ ਇੱਕ ਛੋਟੀ ਸੰਸਥਾ ਬਣਾ ਕੇ ਕਿਤੇ ਨਾ ਕਿਤੇ ਜਿਹੜਾ ਹਾਂਜੀ ਪਲਾਨ ਆ ਉਹ ਸਰਕਾਰਾਂ ਦੇ ਉੱਤੇ ਨਾਲ ਨਾਲ ਰੱਖੀ ਜਾਣ, ਕਿਉਂਕਿ ਟਰਾਈ ਕਰਨਾ ਚਾਹੀਦਾ ਹੈਗਾ ਕਿਤੇ ਨਾ ਕਿਤੇ ਹਾਂਜੀ ਜਾ ਹਾਂਜੀ ਕੇ ਸਰਕਾਰਾਂ ਜਿਹੜੀਆਂ ਥਿੰਕ ਕਰਨ ਤੇ ਮਜਬੂਰ ਹੋ ਜਾਂਦੀਆਂ। ਸੋ ਹਾਂਜੀ ਹਾਂਜੀ ਤੁਸੀਂ ਵੀ ਜਾਣਕਾਰੀ ਵਾਸਤੇ ਥੋੜਾ ਅਖਬਾਰ ਵੀ ਪੜ੍ਹਦੇ ਰਹਿਣਾ ਤੇ ਨਿਊਜ਼ੀਲੈਂਡ ਬਾਰੇ ਜਾਣਕਾਰੀ ਲੈਂਦੇ ਰਹਿਣਾ, ਤੇ ਤੁਸੀਂ ਹੋਰ ਕੁਝ ਠੀਕ ਕਹਿਣਾ ਚਾਹੁੰਦੇ ਹੋਵੇ, ਆਪਣਾ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੇ ਆਪਣੇ ਸਿਮਿਲਰ ਕੈਟਾਗਰੀ ਦੇ ਵਿੱਚ ਜਿਹੜੇ ਹੋਰ ਤੁਹਾਡੀਆਂ ਭੈਣਾਂ ਭਰਾ ਹੈਗੇ ਆ ਉਹਨਾਂ ਦੇ ਵਾਸਤੇ ਵੀ ਕੋਈ ਹਾਂਜੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋਵੇ ਵੀ ਕਿਸ ਤਰ੍ਹਾਂ ਹੌਸਲਾ ਰੱਖੋ ਜਾਂ ਜਿੱਦਾਂ ਇੱਕ ਆਸ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਬਸ ਇਹੀ ਹੈ ਜੀ ਕਿ ਉਮੀਦ ਰੱਖੋ, ਉਮੀਦ ਤੇ ਦੁਨੀਆ ਕਾਇਮ ਹੈ। ਸੋ ਜਿਹਦੇ ਕੋਲ ਵੀਜ਼ਾ ਜਿੰਨਾ ਬਚਿਆ ਉਹਨਾਂ ਟਾਈਮ ਤਾਂ ਹਰ ਕੋਈ ਵੇਟ ਕਰੂਗਾ ਹੀ ਕਰੂਗਾ ਡੈਫੀਨੇਟਲੀ, ਕਿਉਂਕਿ ਹਰ ਇੱਕ ਰੋਜ਼ ਨਵੀਂ ਮਤਲਬ ਆਪਾਂ ਉਮੀਦ ਰੱਖ ਕੇ ਉੱਠਦੇ ਹਾਂ ਕਿ ਹਾਂ ਅੱਜ ਕੁਛ ਨਾ ਕੁਛ ਹੋਊਗਾ, ਤਾਂ ਮੈਨੂੰ ਨਹੀਂ ਲੱਗਦਾ ਵੀ ਉਮੀਦ ਛੱਡਣੀ ਚਾਹੀਦੀ ਹੈ। ਤੇ ਬਾਕੀ ਨਿਊਜ਼ੀਲੈਂਡ 'ਚ ਵੀ ਇਦਾਂ ਪ੍ਰੋਟੈਸਟ ਵਗੈਰਾ ਹੋ ਰਹੀਆਂ ਨੇ, ਤਾਂ ਜ਼ਰੂਰ ਕੁਛ ਨਾ ਕੁਛ ਹੋਏਗਾ। ਮੈਨੂੰ ਪਤਾ ਤੁਹਾਡਾ ਚਲੋ ਬ੍ਰਦਰ
ਤੁਹਾਡਾ ਤਾਂ ਚਲੋ ਸਮਾਨ ਸਾਂਭਿਆ ਗਿਆ, ਪਰ ਬਹੁਤ ਸਾਰੇ ਇੱਦਾਂ ਦੇ ਹਾਂਜੀ ਹੋਣਗੇ ਜਿਹਨਾਂ ਨੂੰ ਤੁਸੀਂ ਜਾਣਦੇ ਆ, ਉਹਨਾਂ ਦੀ ਇੱਥੇ ਉਹਨਾਂ ਨੇ ਕਾਰਾਂ ਲਿੱਤੀਆਂ ਸੀ ਕੰਮ ਤੇ ਜਾਣ ਵਾਸਤੇ, ਕਿਰਾਏ ਤੇ ਘਰ ਸੀਗੇ, ਹਾਂਜੀ ਤੇ ਉਹਨਾਂ ਦਾ ਤੁਹਾਨੂੰ ਕੁਛ ਆਈਡੀਆ ਹੋਵੇ ਵੀ ਉਹਨਾਂ ਨੇ ਕਿਸ ਤਰ੍ਹਾਂ ਕੀਤਾ ਜਾ, ਉਹ ਕਿੰਨੇ ਕੁ ਪਰੇਸ਼ਾਨ ਚੱਲ ਰਹੇ ਨੇ, ਕੋਈ ਕਿਸ ਕੀ ਉਹ ਕੀ ਸੋਚਦੇ ਨੇ ਵੀ ਕਿੱਦਾਂ ਹੋ ਸਕਦਾ। ਹਾਂਜੀ ਜੀ ਉਹਨਾਂ ਨੇ ਕਾਰਾਂ ਲਈਆਂ ਸੀ ਤਾਂ ਮੋਸਟਲੀ ਕਈਆਂ ਨੇ ਵੇਚਤੀਆਂ, ਫਿਰ ਕਿਉਂਕਿ ਕਿਰਾਏ ਨਹੀਂ ਦਿੱਤੇ ਜਾ ਰਹੇ ਸੀ ਤਾਂ ਸਮਾਨ ਇੱਧਰ ਉੱਧਰ ਉਹਨਾਂ ਦਾ ਰੁਲ ਰਿਹਾ, ਤਾਂ ਉਹਨਾਂ ਦੀ ਕੋਈ ਮਤਲਬ ਕੇਅਰ ਨਹੀਂ ਹੈਗੀ। ਜਿਹੜੀ ਇੰਸਟਾਲਮੈਂਟਸ ਉਹ ਦੇ ਰਹੇ ਸੀਗੇ ਮਤਲਬ ਉਹ ਵੀ ਬੰਦ ਪਈਆਂ ਨੇ, ਕਿਉਂਕਿ ਉਹ ਕਿੱਥੋਂ ਦੇਣ ਜਦੋਂ ਇਨਕਮ ਹੀ ਨਹੀਂ ਹੈਗੀ। ਤਾਂ ਬਹੁਤ ਮੈਨੂੰ ਲੱਗਦਾ ਵੀ ਜਿਹੜੇ ਜਿਵੇਂ ਮੇਰਾ ਬ੍ਰਦਰ ਤਾਂ ਇੱਧਰ ਹੈ ਤਾਂ ਸਾਡਾ ਅਲੱਗ ਸਿਚੁਏਸ਼ਨ ਹੋ ਗਈ ਥੋੜੀ ਜੀ ਉਸ ਰਿਲੇਟਡ, ਪਰ ਜਿਨ੍ਹਾਂ ਦਾ ਕੋਈ ਵੀ ਨਹੀਂ ਸੀ ਉਹਨਾਂ ਦੀ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਹੈ। ਕਈਆਂ ਦੇ ਵਿੱਚ ਤਾਂ ਬੱਚੇ ਵੀ ਫੈਮਿਲੀ ਵੰਡ ਹੋ ਕੇ ਰਹਿ ਗਈ ਆ, ਕਿਸੇ ਦਾ ਬੇਬੀ ਦੇ ਨਾਲ ਹਾਂਜੀ ਫਾਦਰ ਇੱਥੇ ਰਹਿ ਗਿਆ, ਕਿਸੇ ਦੀ ਮਦਰ ਦੇ ਨਾਲ ਬੇਬੀ ਰਹਿ ਗਿਆ ਤੇ ਫਾਦਰ ਉਧਰ ਚਲ ਗਿਆ, ਸੋ ਉਹਨਾਂ ਦੀ ਜਿਹੜੀ ਹਾਂਜੀ ਪੋਜੀਸ਼ਨ ਆ ਉਹ ਵੀ ਜਿਹਦਾ ਕਾਫੀ ਹਾਰਡ ਆ, ਸਰਵਾਈਵ ਬਹੁਤ। ਕਰਨਾ, ਕੰਮ ਵੀ ਹਾਂਜੀ ਕਰਨਾ, ਬੱਚੇ ਨੂੰ ਦੇਖਣਾ ਤੇ ਦੂਸਰਾ ਹਾਂਜੀ ਉਹ ਮਿਸ ਹੋਣਾ ਇੱਕ ਬੰਦੇ ਦਾ, ਤੇ ਉਹ ਬਹੁਤ ਸਾਰੀਆਂ ਜਿਹੜੀਆਂ ਹਾਂਜੀ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਕਾਊਂਟ ਹੁੰਦੀਆਂ ਇੱਕ ਦੂਜੇ ਦੀ ਹੈਲਪ ਵਾਸਤੇ, ਸੋ ਇਹ ਸਾਰਾ ਹਾਂਜੀ ਕੁਝ ਹੈਗਾ। ਹਾਂਜੀ ਹਾਂਜੀ ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣੇ ਜਿੰਨੇ ਇੱਥੇ, ਕਿਉਂਕਿ ਪਿੱਛੇ ਰਿਡਿਊਸ ਵਾਇਸ ਦੇ ਉੱਤੇ ਵੀ ਇੱਕ ਜਿਹੜੀ ਹੈ ਨੈਸ਼ਨਲ ਪਾਰਟੀ ਦੀ ਮੈਂਬਰ ਪਾਰਲੀਮੈਂਟ ਸੀ ਰੇਖਾ, ਉਹਨੇ ਬਹੁਤ ਅੱਛਾ ਜਿੱਦਾਂ ਉਦੋਂ ਦਿੱਤਾ ਸੀਗਾ, ਤੇ ਹਾਂਜੀ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਹਾਂਜੀ ਜੇ ਸਾਡੀ ਸਰਕਾਰ ਬਾਈ ਚਾਂਸ ਆ ਜਾਂਦੀ ਤਾਂ ਤੁਹਾਡੇ ਲਈ ਕਾਫੀ ਰਾਹ ਹਾਂਜੀ ਖੁੱਲ੍ਹ ਜਾਣੇ ਸੀ, ਪਰ ਜਿਹੜੀ ਸਰਕਾਰ ਆ ਦੁਆਰਾ ਲੇਬਰ ਦੀ ਆ ਗਈ, ਲੇਬਰ ਆਪਣੀ ਸਰਕਾਰ ਆਪਣੀ ਜਿਹੜੀਆਂ ਪਾਲਿਸੀਆਂ ਉਹਦੇ ਉੱਤੇ ਹਜੇ ਜਿਹੜੀ ਆ ਸਟ੍ਰਿਕਟ ਹੈਗੀ ਆ, ਤੇ ਹਾਂਜੀ ਆਸ ਇਹ ਕਰ ਸਕਦੇ ਹੈਗਾ ਵੀ ਕੱਲ ਨੂੰ ਜੇ ਕਿਤੇ ਸਰਕਾਰ ਬਦਲਦੀ ਆ ਤਾਂ ਨੈਸ਼ਨਲ ਪਾਰਟੀ ਨੇ ਜਿੱਦਾਂ ਦਾ ਭਰੋਸਾ ਦਿੱਤਾ ਆ, ਤੇ ਉਹ ਆਉਣ ਵਾਲੇ ਦੇ ਵਿੱਚ ਇਮੀਡੀਏਟਲੀ ਉਹ ਤੁਹਾਡੇ ਪ੍ਰਤੀ ਜਿਹੜਾ ਫੈਸਲਾ ਲੈ ਸਕਦੇ ਆ, ਪਰ ਉਹ ਲੰਬਾ ਸਮਾਂ ਆ, ਪਰ ਫਿਰ ਵੀ ਅਸੀਂ ਚਾਹਾਂਗੇ ਸਰਕਾਰ ਜਿਹੜੀ ਆ ਤੁਹਾਡੇ ਬਾਰੇ ਸੋਚੇ, ਜਿੰਨੇ ਬਾਹਰ ਫਸੇ ਹੋਏ ਨੇ, ਸਟੱਕ ਹੋਏ ਨੇ ਆਫਸ਼ੋਰ, ਉਹਨਾਂ ਦੀ ਜਿਹੜੀ ਵਾਪਸੀ ਵਾਸਤੇ ਆ, ਸਾਰਿਆਂ ਨੂੰ ਇਕੱਠਿਆਂ ਨੂੰ ਬਲਕ ਦੇ ਵਿੱਚ ਵੀ ਨਹੀਂ ਵੀ ਬੁਲਾਉਣਾ, ਰੈਂਡਮਲੀ ਸਿਸਟਮ ਹਾਂਜੀ ਜਿੱਦਾਂ MIQ ਦਾ ਸ਼ੁਰੂ ਹੋਣ ਲੱਗਾ, ਘੱਟੋ ਘੱਟ ਤੁਹਾਡੀਆਂ ਇਸ ਤਰ੍ਹਾਂ ਦੀ ਸੇਫ ਟਰੈਵਲ ਦੇ ਉੱਤੇ ਡਾਟਾ ਇਕੱਠਾ ਕਰਕੇ ਰੈਂਡਮਲੀ ਲੱਕੀ ਸਿਸਟਮ ਦੇ ਨਾਲ ਮੰਥ ਦੇ ਕੋਈ ਹਾਂਜੀ ਕੋਟਾ ਰੱਖ ਲੈਣ, ਉਨੇ ਆਣੇ ਜਿਹੜੇ ਸ਼ੁਰੂ ਹੋਣ, ਕਿਉਂਕਿ ਉਹ ਥੋੜੇ ਥੋੜੇ ਆਣਗੇ ਤਾਂ MIQ ਦੇ ਵਿੱਚ ਐਡਜਸਟ ਵੀ ਹੋ ਜਾਣਗੇ, ਐਡਜਸਟ ਵੀ ਤੋ ਹੋ ਜਾਣਗੇ। ਸਾਡੀ ਹਾਂਜੀ ਇਹ ਸਰਕਾਰ ਨੂੰ ਬੇਨਤੀ ਆ, ਤੇ ਸ਼ੁਭੇ ਸ਼ਾਮਾਂ, ਹਾਂਜੀ ਤੇ ਤੁਸੀਂ ਜਲਦੀ ਜਲਦੀ ਆ ਕੇ ਆਪਣੇ ਪਰਿਵਾਰ ਦੇ ਕੋਲ ਵੀ ਇੱਥੇ ਆਓ, ਤੇ ਠੀਕ ਹੈ ਹਾਂਜੀ ਸਰਕਾਰ ਵੀ ਤੁਹਾਡੇ ਬਾਰੇ ਸੋਚੇ, ਇਹ ਸਾਡੀ ਦਿਲੀ ਇੱਛਾ ਆ, ਸੋ ਹਾਂਜੀ ਟਾਈਮ ਦੇਣ ਲਈ ਧੰਨਵਾਦ, ਤੇ ਠੀਕ ਹੈ, ਸਾਰੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ। ਸੋ ਇਹ ਸਨ ਜੀ ਪੰਜਾਬ ਤੋਂ ਸੁਖਜਿੰਦਰ ਮਾਨ, ਸੋ ਇਹ ਕੁੜੀ ਵੀ ਲਗਭਗ 2 ਸਾਲ ਤੋਂ ਉੱਥੇ ਜਿਹੜੀ ਆ ਸਟੱਕ ਹੋ ਕੇ ਬੈਠੀ ਆ ਤੇ ਨਹੀਂ ਆ ਸਕੀ, ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚੇ ਹੈਗੇ ਨੇ, ਬਹੁਤ ਸਾਰੇ ਕੇਸ ਨੇ ਜਿਹੜੇ ਕਰੋਨਾ ਦੇ ਕਾਰਨ ਜਿਹੜੇ ਆ ਉੱਥੇ ਇੱਕ ਤਰ੍ਹਾਂ ਨਾਲ ਰੁਕ ਕੇ ਰਹਿ ਗਏ ਨੇ, ਸੋ ਆਸ ਕਰਾਂਗੇ ਸਰਕਾਰ ਕੁਛ ਨਾ ਕੁਛ ਜਿਹੜਾ ਇਹਨਾਂ ਬਾਰੇ ਸੋਚੇ ਤੇ ਇਹ ਬੱਚੇ ਦੁਆਰਾ ਇੱਥੇ ਆ ਸਕਣ, ਸੋ ਦੇਖਣ ਲਈ ਧੰਨਵਾਦ ਜੀ, ਇਸ ਤਰ੍ਹਾਂ ਦੀ ਇੰਟਰਵਿਊ ਹੋਰ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਬਹੁਤ ਧੰਨਵਾਦ, ਥੈਂਕ ਯੂ ਵੈਰੀ ਮੱਚ, ਸ਼ਬਾ ਖੈਰ।